बिस्मिल्लाहिर्रहमानिर्रहीम अस्सलाम वालेकुम वरहमतुल्लाहि वबरकातुहू। कैसी है मेरी यूट्यूब फैमिली? ठीक ठाक हो? मैं भी ठीक ठाक हूँ, अल्लाह का शुक्र है, अल्हम्दुलिल्लाह। उम्मीद करदी हाँ तुसी सारे ठीक ठाक होवोगे ते अल्लाह दी रहमत दे नाल अज दा व्लॉग शुरू करने आ। असी अज बनाउण लगे हाँ टिक्के। ਇਹ ओवन है, ये मेरे मियाँ ने बाहरों लिआंदा सी। इस ओवन में रोस्ट भी, पूरी मुर्गी रोस्ट भी हो जाती है, टिक्के भी इंशाल्लाह बन जाते हैं। फिर मछली का भी कबाब वगैरह जो भी बनाने होन ये इंशाल्लाह बन जाते हैं। ये अच्छा टेस्ट आता है, मज़ेदार बनते हैं। तो साड़ी वीडियो एंड तक वेखियो तो साढ़े चैनल में सबसक्राइब करियो, लाइक करियो और शेयर करियो। गोश्त किलो एक गोश्त लिया है, दही है, अदरक ते लसन का पेस्ट है, 2 अदद लीमू आ, चिकन टिक्का मसाला, हल्दी, मर्चां, सुरख मर्चां, नमक है, मिक्स मसाला है, जीरा धनिया मिक्स किया होया। हुण असीं इन्हां नूं मिक्स करने आ। बिस्मिल्लाहिर्रहमानिर्रहीम। चिकन मसाला पाउण लगे। इनू इस तरह मिक्स कर लेना है। बिस्मिल्लाहिर्रहमानिर्रहीम। जीरा ते धनिया ग्राइंडर किया होया मिक्स। ਅਸੀਂ ਹੁਣ ਇਹਨੂੰ 1 ਘੰਟੇ ਵਾਸਤੇ ਮੈਰੀਨੇਟ ਹੋਣ ਵਾਸਤੇ ਫ੍ਰਿਜ ਵਿੱਚ ਰੱਖ ਦਿੰਨੇ ਆ। ਸਾਡਾ ਚਿਕਨ ਮੈਰੀਨੇਟ ਹੋ ਗਿਆ ਹੈ। ਅਸੀਂ ਹੁਣ ਇਸ ਓਵਨ ਦੇ ਵਿੱਚ ਰੱਖਣ ਲੱਗੇ ਆ। ਇਹਦਾ ਸਟੈਂਡ ਹੈ। ਬਿਸਮਿल्लाहिर्रहमानिर्रहीम। ਤੇ ਅਸੀਂ ਇਹਨੂੰ ਹਲਕਾ ਹਲਕਾ ਘਿਓ ਲਾ ਲਾਂਗੇ। बिस्मिल्लाहिर्रहमानिर्रहीम। ਵਿੱਚ ਇਸ ਤਰ੍ਹਾਂ ਅਸੀਂ ਤੈਵਾਂ ਲਾਈ ਜਾਵਾਂਗੇ। बिस्मिल्लाहिर्रहमानिर्रहीम।
ਇਸ ਤਰ੍ਹਾਂ ਰੱਖਣਾ ਹੈ ਤੇ ਇਹ ਫਿਰ ਇਹ ਉੱਪਰ ਇੰਜ ਇਸ ਤਰੀਕੇ ਨਾਲ। ਹੁਣ ਇਹਦਾ ਇਹ ਬਟਨ ਹੈ, ਇੱਥੇ ਇਹਨੂੰ ਨੀਚੇ ਕਰਕੇ ਤੇ 150 ਦੀ ਪਾਵਰ ਤੇ ਕੀਤਾ ਹੈ ਤੇ ਅਸੀਂ ਅੱਧੇ ਘੰਟੇ ਵਾਸਤੇ ਇਹਨੂੰ ਲਾ ਦਿਆਂਗੇ। ਸਾਰਾ ਸ਼ੀਸ਼ੇ ਦਾ ਹੈ, ਢੱਕਣ ਇਹਦਾ ਵੀ ਸ਼ੀਸ਼ੇ ਦਾ, ਉੱਤੇ ਇਹਦੇ ਹੀਟਰ ਲੱਗਾ ਹੈ, ਹੀਟ ਵਾਲਾ, ਇਹਨੂੰ ਵੀ ਓਵਨ ਕਹਿੰਦੇ ਨੇ। ਆਹ ਤੇ ਦਿੱਤਾ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਪਹਿਲਾਂ ਅਸੀਂ ਸਟੈਂਡ ਨੂੰ ਘਿਓ ਲਾਇਆ ਸੀ, ਹੁਣ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਲਾ ਦਾਂਗੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਚੱਲ, ਅਗਰ ਘੀ ਆ ਤੇ ਉਹ ਇਸਤੇਮਾਲ ਕਰ ਲਓ ਘਰ, ਅਗਰ ਆਇਲ ਹੈ ਤੇ ਉਹ ਆਇਲ ਲਾ ਲਓ ਜਾਂ ਘੀ ਲਾ ਲਓ, ਜੋ ਵੀ ਤੁਹਾਡਾ ਦਿਲ ਕਰੇ, ਮਨ ਪਸੰਦ ਹੋਏ। ਹੁਣ ਅਸੀਂ 5 ਮਿੰਟ ਲੱਗਾ ਰਹਿਣ ਦਿੱਤਾ ਸੀ। 5 ਮਿੰਟਾਂ ਦੇ ਬਾਅਦ 5 ਮਿੰਟ ਵਾਸਤੇ ਅਸੀਂ ਫਿਰ ਇਹਨੂੰ ਚਲਾ ਦਾਂਗੇ। ਮਾਸ਼ਾਅੱਲਾ ਸਾਡੇ ਚਿਕਨ ਟਿੱਕੇ ਮਾਸ਼ਾਅੱਲਾ ਬਿਲਕੁਲ ਤਿਆਰ ਹੋ ਗਏ ਨੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮਾਸ਼ਾਅੱਲਾ ਕਿੱਡੇ ਸੋਹਣੇ ਬਣੇ ਨੇ, ਔਰ ਇਸ ਤਰ੍ਹਾਂ ਇਹਦੇ ਵਿੱਚ ਬਣਦੇ ਨੇ ਤੇ ਬਾਕੀ ਮਜ਼ੇਦਾਰ ਵੀ ਬਹੁਤ ਜ਼ਿਆਦਾ ਬਣਦੇ ਨੇ। ਸਾਡੀ ਅੱਜ ਦੀ ਰੈਸਪੀ ਮਾਸ਼ਾਅੱਲਾ ਬਹੁਤ ਮਜ਼ੇਦਾਰ ਬਣੀ ਹੈ, ਤੁਸੀਂ ਵੀ ਬਣਾਇਓ, ਟਰਾਈ ਕਰਿਓ। ਅੱਲਾ ਹਾਫਿਜ਼।